ਹੈ ਜੀ ਅੱਜ ਸਵੇਰ ਸਵੇਰ ਜੀ ਧੁੰਦ ਪਈ ਹੋਈ ਹੈ ਜੀ ਕਾਫੀ ਜ਼ਿਆਦਾ ਜੀ ਤੇ ਇਹ ਤੁਸੀਂ ਦੇਖ ਸਕਦੇ ਜੀ ਤੇ ਦੁਪਹਿਰ ਨੂੰ ਗਰਮੀ ਇੰਨੀ ਹੁੰਦੀ ਆ ਕਿ ਬੰਦੇ ਕੋਲ ਬਰਦਾਸ਼ਤ ਨਹੀਂ ਹੁੰਦੀ ਜੀ ਅਸਲਾਮ ਵਾਲੇਕੁਮ ਦੋਸਤੋ ਅੱਲਾਹ ਤਾਲਾ ਦੇ ਸ਼ੁਕਰ ਫਜ਼ਲ ਔਰ ਕਰਮ ਦੇ ਨਾਲ ਅੱਜ ਦਾ ਵਿਲਾ ਕਰਦੇ ਹਾਂ ਸ਼ੁਰੂ ਉਮੀਦ ਕਰਦਾ ਕਿ ਸਾਰੇ ਵੀਰ ਭਰਾ ਠੀਕ ਹੋਵੋਗੇ ਜੀ ਅਤੇ ਅੱਜ ਅਸੀਂ ਲੈ ਕੇ ਜਾ ਰਹੇ ਸੀਗੇ ਜੀ ਖਾਣਾ ਦਿੱਲੀ ਲੈ ਕੇ ਚਾਹੀਦਾ ਜੀ ਲੇਕਿਨ ਅੱਜ ਜਿਹੜੀ ਹੈ ਜੀ ਧੁੰਦ ਬਹੁਤ ਜ਼ਿਆਦਾ ਜੀ ਪਤਾ ਨਹੀਂ ਅੱਜ ਕਿੱਥੋਂ ਆ ਗਈ ਹੈ ਜੀ ਅਤੇ ਅੱਜ ਠੰਡ ਵੀ ਕਾਫੀ ਜ਼ਿਆਦਾ ਲੱਗ ਰਹੀ ਹੈ ਜੀ ਇਸ ਕਰਕੇ ਤਾਂ ਤੁਸੀਂ ਦੇਖ ਸਕਦੇ ਜੀ ਹੈ ਜੀ ਦੇਖ ਸਕਦੇ ਜੀ ਆਹ ਸਾਹਮਣੇ ਸੂਰਜ ਵੀ ਨਜ਼ਰ ਨਹੀਂ ਆ ਰਿਹਾ ਜੀ ਤੇਲ ਅਸੀਂ ਪਵਾਇਆ ਜੀ 200 ਦਾ ਅਤੇ ਇੰਨਾ ਕੁ ਉਹਨਾਂ ਨੇ ਤੇਲ ਪਾਇਆ ਮੈਂ ਕੱਢਿਆ ਉਹ ਭਾਈ 200 ਦਾ ਪਿਆ ਵੀ ਗਿਆ ਪੈ ਗਿਆ ਫਿਰ ਆਹ ਬੰਦਾ ਜਦੋਂ ਦਾ ਇੱਥੇ ਆਇਆ ਜੀ ਉਦੋਂ ਦਾ ਤੇਲ ਹੀ ਵੱਧਦਾ ਪਿਆ ਯਾ ਦੇਖ ਲਓ ਆਹ ਬੰਦੇ ਦੀ ਨਜ਼ਰ ਚੈੱਕ ਕਰੋ ਅੱਗੇ 200 ਨਾਲ ਟੈਂਕੀ ਭਰ ਜਾਂਦੀ ਸੀ ਅਤੇ ਹੁਣ 200 ਨਾਲ ਸਿਰਫ ਇੱਥੇ ਨਹਿਰ ਤੱਕ ਜਾਣਾ ਅਤੇ ਤੇਲ ਮੁੱਕ ਜਾਣਾ ਇਹ ਜੀ ਸਾਡੀ ਨਹਿਰ ਦੇ ਵਿੱਚ ਪਾਣੀ ਵੀ ਆ ਚੁੱਕਿਆ ਜੀ ਨਹਿਰ ਮਾਸ਼ਾਅੱਲਾ ਭਰੀ ਹੋਈ ਹੈ ਜੀ ਲੇਕਿਨ ਫਸਲਾਂ ਵਾਸਤੇ ਜਿਹੜਾ ਟਰਬਾਈਨ ਹਾਲੇ ਵੀ ਟਰਬਾਈਨਾਂ ਚਲਾਉਣੀਆਂ ਪੈਂਦੀਆਂ ਜੀ ਕੀ ਤੋੜਿਆ ਇਹ ਕੀ ਹੈ ਕੀ ਕਰੀ ਜਾਂਦਾ ਏ ਏਦਾਂ ਤੇਰੀ ਵੀਡੀਓ ਬਣਦੀ ਪਈ ਹੈ ਨਾ ਇਹ ਖਰਾਬ ਹੋ ਜੂ ਕਿਹਨੂੰ ਪਾਏ ਸੀ ਦਾਣੇ ਕਿੱਥੇ ਪੁੱਤਰ ਤੇਰੇ ਕਿੱਥੇ ਕਿੰਨੇ ਤੋਤੇ ਆਪਣੇ ਕਿੰਨੇ ਪੁੱਤਰ ਕਿੰਨੇ ਆਪਣੇ ਜੁੱਜਾ ਇਹ ਭਾਈ ਪੜਕ ਲੈ ਗਿਆ ਭਾਈ ਪੜਕ ਲੈ ਗਿਆ ਕਿੱਥੇ ਲੈ ਆਵਾ ਆਪ ਉਹ ਫੁੱਲ ਫੁੱਲ ਕਿੱਥੇ ਫੁੱਲ ਨਾ ਲੱਗ ਗਿਆ ਕਾਹਦੇ ਵਿੱਚ ਆ ਫੁੱਲ ਬੈਗ ਦੇ ਵਿੱਚ ਹੁਣ ਤੂੰ ਕੀ ਕਰਨ ਲੱਗਾ ਹੈ ਹੈ ਕਿਹਾ ਸੀ ਪੁੱਤਰ ਰੱਖੇ ਸੀ ਉਹਨਾਂ ਦਾ ਖੁੱਡਾ ਸਾਫ਼ ਕਰਨ ਲੱਗੇ ਆ ਇਹਦੇ ਨਾਲ ਹੈ ਕਹਦੇ ਤੂੰ ਕਰਨਾ ਕਿੱਦਾਂ ਸਾਫ਼ ਮੈਂ ਕਰਨਾ ਮਿੱਟੀ ਨਹੀਂ ਖੁੱਡਾ ਕਿੰਨੇ ਸਾਫ਼ ਕਰਨਾ ਮਿੱਟੀ ਆ ਕਿੰਨੇ ਖੁੱਡਾ ਸਾਫ਼ ਕਰਨਾ ਤੂੰ ਕਮੈਂ ਦੱਸ ਇਹ ਜੀ ਸਾਡੇ ਕਬੂਤਰਾਂ ਦਾ ਖੁੱਡਾ ਜੀ ਮੈਂ ਤੁਹਾਨੂੰ ਵਿੱਚ ਵੜ ਕੇ ਦਿਖਾਉਂਦਾ ਜੀ ਇਹ ਕਰਨਾ ਸੀਗਾ ਜੀ ਅੱਗੇ ਦੀ ਸਫਾਈ ਕਬੂਤਰ ਅਸੀਂ ਰੱਖੇ ਨੇ ਜੀ ਸਿਰਫ ਦੋ ਲੱਕੇ ਨੇ ਜੀ ਦੇਖੋ ਜੀ ਇੱਕ ਵਾਈਟ ਇੱਕ ਬਲੈਕ ਜੀ ਅਤੇ ਆਂਡੇ ਵਗੈਰਾ ਇਹਨਾਂ ਨੇ ਕੋਈ ਨਹੀਂ ਲਾਏ ਸੀ ਹਾਲੇ ਅਤੇ ਆ ਇੱਧਰਲੀ ਸਾਈਡ 'ਤੇ ਦੇਖ ਸਕਦੇ ਨੇ ਤੁਸੀਂ ਇਹ ਕੁੱਜੀਆਂ ਲੱਗੀਆਂ ਨੇ ਜੀ ਇਹ ਸੀਗੀਆਂ ਕੁੱਜੀਆਂ ਤੁਹਾਨੂੰ ਸੁਣਾਉਂਦੇ ਹਾਂ ਜੀ ਸਟੋਰੀ ਇੱਥੇ ਅਸੀਂ ਰੱਖੇ ਹੋਏ ਸੀਗੇ ਜੀ ਪਹਿਲੇ ਆਸਟ੍ਰੇਲੀਆ ਪੈ ਉਹਨਾਂ ਵਾਸਤੇ ਆ ਲਾਈਆਂ ਸੀਗੀਆਂ ਅਤੇ ਹੁਣ ਜਿਹੜੇ ਜੀ ਉਹ ਮਰ ਗਏ ਜੀ ਐਵੇਂ ਸਰਦੀਆਂ ਦੇ ਵਿੱਚ ਤਕਰੀਬਨ 3.5 ਤੋਂ 4 ਵਜੇ ਲੇਕਿਨ ਉਹ ਅਸੀਂ ਲੇਕਿਨ ਅਸੀਂ ਗਏ ਜੀ ਦੂਸਰੀ ਸਾਈਡ 'ਤੇ ਛੱਡ ਤੇ ਜੀ ਦੂਸਰੇ ਖੁੱਡੇ ਦੇ ਵਿੱਚ ਅਤੇ ਇਸ ਵਜ੍ਹਾ ਤੋਂ ਜੀ ਇੱਥੇ ਹੁਣ ਫਿਰ ਕਬੂਤਰ ਰੱਖੇ ਨੇ ਇਨਸ਼ਾਅੱਲਾ ਅੱਗੋਂ ਹੋਰ ਵੀ ਰੱਖਣੇ ਜੀ ਕਬੂਤਰ ਅਤੇ ਅੱਜ ਕੋਈ ਸਫਾਈ ਕਰਨ ਵਾਲੀ ਸੀਗੀ ਜੀ ਉਹ ਕਰਦੇ ਹਾਂ ਜੀ ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਫਰੈਸ਼ ਕੰਡੀਸ਼ਨ ਦਿਖਾਵਾਂਗੇ ਜੀ ਅਤੇ ਆਹ ਬੰਦੇ ਜੀ ਆਹ ਵਿੱਚ ਵੜੇ ਆਏ ਨੇ ਜੀ
ਆ ਵੇਖੋ ਇਹ ਵੀ ਨਾਲ ਸਫਾਈ ਕਰਾਉਣ ਆਏ ਆ ਜੀ ਅਤੇ ਕਰਦੇ ਹਾਂ ਜੀ ਸਫਾਈ ਖੁੱਡੇ ਦੀ ਇੱਧਰ ਸਾਡੇ ਬੈਠੇ ਨੇ ਜੀ ਕਬੂਤਰ ਦੋ ਸਿਰਫ ਇਹਨਾਂ ਨੂੰ ਕਦੀ ਬਾਹਰ ਨਹੀਂ ਅਸੀਂ ਛੱਡਿਆ ਜੀ ਇੱਕ ਦਿਨ ਛੱਡਿਆ ਸੀਗਾ ਜੀ ਅਤੇ ਇਹ ਬੜੇ ਔਖੇ ਫੜੇ ਸੀਗੇ ਜੀ ਬਾਹਰੋਂ ਫਿਰ ਲਓ ਜੀ ਖੁੱਡੇ ਦੀ ਜਿਹੜੀ ਸਫਾਈ ਉਹ ਮੁਕੰਮਲ ਹੋ ਚੁੱਕੀ ਹੈ ਜੀ ਬਿਲਕੁਲ ਸਹੀ ਸਾਫ ਤਰੀਕੇ ਨਾਲ ਕਬੂਤਰ ਜਿਹੜੇ ਉਹ ਬੈਠੇ ਨੇ ਜੀ ਤਾਂ ਅਤੇ ਹੁਣ ਜੀ ਰਹਿ ਗਿਆ ਜੀ ਸਾਡਾ ਦਾਣੇ ਰੱਖਣ ਵਾਲੇ ਜੀ ਇਹ ਦੇਖ ਸਕਦੇ ਜੀ ਦਾਣੇ ਥੋੜ੍ਹੇ ਨੇ ਜੀ ਚਲੋ ਜਦੋਂ ਖਾ ਲੈਣਗੇ ਫਿਰ ਹੋਰ ਰੱਖ ਦਾਂਗੇ ਜੀ ਅਤੇ ਪਾਣੀ ਰਹਿ ਗਿਆ ਜੀ ਇਹ ਜਿਹੜਾ ਦਰਵਾਜ਼ਾ ਜੀ ਇਹ ਅਸੀਂ ਕਰ ਦੇਣੇ ਹਾਂ ਬੰਦ ਅਤੇ ਇੱਧਰ ਤਲਹਾ ਜੀ ਉਹ ਆ ਧੋ ਕੇ ਜੀ ਇਹਦੇ ਵਿੱਚ ਅਸੀਂ ਪਾਣੀ ਰੱਖਿਆ ਹੁੰਦਾ ਜੀ ਇਹ ਦੇਖ ਸਕਦੇ ਇਹ ਪਾਣੀ ਵੀ ਲੈ ਆਇਆ ਜੀ ਪਾਣੀ ਵੀ ਹੁੰਦੇ ਨੇ ਜੀ ਰੱਖ ਇਹ ਕਰ ਦਿੰਦੇ ਜੀ ਦਰਵਾਜ਼ਾ ਬੰਦ ਇੱਧਰ ਤਲਹਾ ਖੜਾ ਜੀ ਇਹ ਧੋ ਕੇ ਲੈ ਆਇਆ ਜੀ ਪਾਣੀ ਵਾਲਾ ਬਰਤਨ ਇਹ ਜੀ ਤੁਹਾਨੂੰ ਸਾਹਮਣੇ ਦਿਖਾਉਂਦਾ ਜੀ ਤੋਤੇ ਜਿਹੜੇ ਰੱਖੇ ਹੋਏ ਨੇ ਜੀ ਅਤੇ ਇਹ ਤਿੰਨ ਹੀ ਰਹਿ ਗਏ ਨੇ ਜੀ ਬਾਕੀ ਜਿਹੜੇ ਜੀ ਮਾੜ ਮੁਰਗੇ ਤਕਰੀਬਨ 34-35 ਸੀਗੇ ਜੀ ਇਹ ਤੋਤੇ ਅਤੇ ਬਾਕੀ ਮਾੜ ਮੁਰਗੇ ਜੀ ਸਿਰਫ ਇਹ ਹੀ ਬਾਕੀ ਬਚੇ ਨੇ ਜੀ ਬਾਹਰ ਜੀ ਧੁੱਪ ਨਿਕਲੀ ਹੋਈ ਸੀਗੀ ਜੀ ਧੁੱਪ ਸੇਕਦੇ ਪਏ ਸੀਗੇ ਲੇਕਿਨ ਆਹ ਜਿਹੜੀ ਆਵਾਜ਼ ਤੁਹਾਨੂੰ ਪਿੱਛੇ ਸੁਣ ਰਹੀ ਹੋਏਗੀ ਜੀ ਇਹ ਜਦੋਂ ਵੀਡੀਓ ਬਣਾਉਣ ਲੱਗੋ ਇਹ ਜ਼ਰੂਰ ਆਉਂਦੀ ਹੈ ਜੀ ਅਤੇ ਮੇਰਾ ਮੂਡ ਹੈ ਜੀ ਜਿੱਦਣ ਕਿਤੇ ਇੱਕ ਦਿਨ ਦਾ ਵੀ ਵਲੌਗ ਇਹਨਾਂ 'ਤੇ ਹੀ ਬਣਾਵਾਂ ਜੀ ਅਤੇ ਇੱਧਰ ਖਾਨ ਸਾਹਿਬ ਨੇ ਜੀ ਉਹ ਵੀ ਆ ਚੁੱਕੇ ਨੇ ਚਨੇ ਲੈ ਕੇ ਜੀ ਚਾਹ ਜੀ ਲੈ ਕੇ ਜਾ ਰਹੇ ਹਾਂ ਜੀ ਘਰ ਆ ਉਹ ਸਾਹਮਣੇ ਜੀ ਇੱਥੋਂ ਛੜੀਆਂ ਘਰ ਸਟਵਾ ਰਹੇ ਸੀਗੇ ਜੀ ਇੱਧਰ ਅਤੇ ਉਹਨਾਂ ਵਾਸਤੇ ਲੈ ਕੇ ਜਾ ਰਹੇ ਹਾਂ ਜੀ ਗਰਮਾ ਗਰਮ ਚਾਏ ਜੀ ਇਹ ਕੱਪ ਚਾਏ ਹਾਏ ਹਾਏ